संगत जी की आप जी जानना नहीं चाहोगे कि धन धन श्री गुरु गोबिंद सिंह जी महाराज जिस वक्त पौंटा साहब पुजते ने ते एथे उन्होंने केड़े केड़े कौतक दिखाए, केड़ी जंग लड़ी ते किन्ने वरियां तक इस स्थान दे उते रुके। एक होर नवे दिन की शुरुआत हिमाचल प्रदेश तो उस थान के उत्ते जिथे असी इस वक्त खलोते हैं जिन्हों पौंटा साहब के नाते जाणिया जाता है। नदी पार का वह कंडा जिहड़ा कि पिछे आप जी पूरे गुरद्वारा साहब के दर्शन करा रहा है। आओ सारी संगतां मिल के गज के फतेह बुलाइए। वाहेगुरू जी का खालसा, वाहेगुरू जी की फतेह। देशों विदेशों से पिंडा पिंडा बैठिया हुई सारिया संगतां जिहड़ा कि साडा प्रोग्राम स्पिरिचुअल जर्नी ऑफ द डरबन ट्रैवलर यात्रा दशम पिता धन धन श्री गुरु गोबिंद सिंह जी महाराज साढ़े यूट्यूब चैनल द टर्बन ट्रैवलर के नाल ही PTC सिमरन से रोज़ाना दो दफे देखदिया ने आप सब का दिलों बहुत बहुत धन्यवाद जी। आयानू खैर मकदम। संगत जी आप जी भी अगर साढ़े इस प्रोग्राम का हिस्सा बनना चाहते है तो साढ़े इस प्रोग्राम नू वध चढ़ के शेयर करो तो अपने दोस्तों मित्रों से परिवार को भी आखो कि वह भी इस प्रोग्राम नू वध तो वध शेयर करन, क्योंकि जिहड़े लोग इस प्रोग्राम नू देखण तो वांझे ने वो इस प्रोग्राम नू वेख सकन, सिख इतिहास की जानकारी लै सकन ते घर बैठे बैठे गुरद्वारा साहब जी दे दर्शन कर सकन। यह बड़े ही पुण दा काम है। कल रात संगत जी असी इस स्थान दे उत्ते यानी कि गुरद्वारा श्री पौंटा साहब दे उत्ते तकरीबन 9 बजे के करीब पहुँचे। पहुँच के असी थले NRI सराह दे विच कमरे लए, उत्थे असी ठहरे। बहुत ही सोहनी एक बहुत चंगी 5-star होटल के मुकाबले की सराह इतने बनाई गई है। जब भी तुसी कदी इतने आओ तो इस सराह के अंदर जरूर ठहरो। आज दिन की शुरुआत असी कर रहे हैं इस स्थान के उत्ते जिथे असी खलोते हैं पौंटा साहब। इस स्थान के उत्ते असी अपने दिन की शुरुआत इस करके की ताकि यमुना के कंडे तो आप जी गुरद्वारा साहब किस तरह दिखता हैगा वो देखना असी चाहते सीगे। एक बड़ा ही अलौकिक दृश्य हैगा, पूरा गुरद्वारा साहब की चिट्टी बिल्डिंग आप जी इस स्थान तो नज़र आती हैगी। हुण असी आप जी नूं लै के चलांगे गुरद्वारा साहब यानी कि गुरद्वारा श्री पौंटा साहब जी पातशाही 10वीं, जिथे 3-3 गुरद्वारा साहब शोभायमान ने गुरद्वारा साहब के अंदर ही। आओ तुसी साडे नाल चलो, इस यात्रा का हिस्सा बनो, गुरद्वारा साहब के दर्शन करो, इत्थे दा संपूर्ण इतिहास जाणो। वाहेगुरू जी का खालसा, वाहेगुरू जी की फतेह। ਵਾਹਿਗੁਰੂ ਜੀ ਵਾਹਿਗੁਰੂ ਜੇਰੀ ਮਾਜ ਚੋਂ ਵੇ ਤੇਰੀ ਫੌਜ ਚੋਂ ਬਾਬਾ ਮਿਲਣ ਦਲੇਰੀਆਂ ਵਾਵਾ ਰਮਜ਼ਾਂ ਵਾਵਾ ਰਮਜ਼ਾਂ ਤੇਰੀਆਂ ਵੇ ਬਾਬਾ ਵਾਵਾ ਰਮਜ਼ਾਂ ਤੇਰੀਆਂ ਵਾਵਾ ਰਮਜ਼ਾਂ ਤੇਰੀਆਂ ਵੇ ਬਾਬਾ ਵਾਵਾ ਰਮਜ਼ਾਂ ਤੇਰੀਆਂ ਜਿਉਂਦਿਆਂ ਦੇ ਵਿੱਚ ਕਰਿਆ ਸੀ ਜੋਸ਼ ਐਸਾ ਭਰਿਆ ਸੀ ਵਾਹਿਗੁਰੂ ਜੀ ਵਾਹਿਗੁਰੂ ਕਰ ਕੋਈ ਨਾ ਸਕਦਾ ਓ ਜੋ ਤੁਸਾਂ ਨੇ ਕਰਿਆ ਸੀ ਜੀ ਗੁਰੂ ਗ੍ਰੰਥ ਚੋਂ ਜੀ ਤੇਰੇ ਪੰਥ ਚੋਂ ਗੁਰੂ ਗ੍ਰੰਥ ਚੋਂ ਜੀ ਤੇਰੇ ਪੰਥ ਚੋਂ ਦਾਤਾ ਮਿਲਣ ਬਥੇਰੀਆਂ ਵਾਵਾ ਰਮਜ਼ਾਂ ਵਾਵਾ ਰਮਜ਼ਾਂ ਤੇਰੀਆਂ ਵੇ ਬਾਬਾ ਵਾਵਾ ਰਮਜ਼ਾਂ। ਸੰਗਤ ਜੀ ਹੁਣ ਅਸੀਂ ਆ ਪੁੱਜੇ ਹੈਗੇ ਹਾਂ ਗੁਰਦੁਆਰਾ ਸ਼੍ਰੀ ਪੌਂਟਾ ਸਾਹਿਬ ਜੀ ਪਾਤਸ਼ਾਹੀ 10ਵੀਂ। ਇਹ ਉਹ ਇਤਿਹਾਸਿਕ ਸਥਾਨ ਹੈ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਦੇ ਰਾਜਾ ਮੇਦਨੀ ਪ੍ਰਕਾਸ਼ ਨਾਲ ਜਿਸ ਵਕਤ ਆਪਣੇ ਘਰ ਲਈ ਸਥਾਨ ਲੱਭ ਰਹੇ ਸੀਗੇ ਅਤੇ ਜਮੁਨਾ ਨਦੀ ਦੇ ਕੰਢੇ 'ਤੇ ਵਸਿਆ ਇਹ ਸਥਾਨ ਬੜਾ ਇਕਾਂਤਮਈ ਉਹਨਾਂ ਨੂੰ ਬਹੁਤ ਚੰਗਾ ਲੱਗਿਆ। ਉਹਨਾਂ ਦੇ ਘੋੜੇ ਇਸ ਸਥਾਨ ਦੇ ਉੱਤੇ ਆ ਕੇ ਰੁਕਦੇ ਨੇ। ਇਸ ਸਥਾਨ ਦੇ ਉੱਤੇ ਉਹਨਾਂ ਨੇ ਆਪਣਾ ਨਿਵਾਸ ਰੱਖਿਆ। ਇਤਿਹਾਸ ਵਿੱਚ ਲਿਖਿਆ ਹੈ ਕਿ ਤਕਰੀਬਨ 4.5 ਸਾਲ ਉਹ ਇਸ ਸਥਾਨ ਦੇ ਉੱਤੇ ਰੁਕੇ। ਰਾਜਾ ਮੇਦਨੀ ਪ੍ਰਕਾਸ਼ ਨੇ ਬਹੁਤ ਸੋਹਣਾ ਕਿਲ੍ਹਾ ਉਹਨਾਂ ਵਾਸਤੇ ਇੱਥੇ ਬਣਾਇਆ। ਇਸ ਸਥਾਨ ਦਾ ਨਾਂ
ਤੇ ਨੀਵ ਦੋਨੋਂ ਗੁਰੂ ਸਾਹਿਬ ਦੇ ਆਪਣੇ ਹੱਥੀਂ ਰੱਖੀ ਹੋਈ ਹੈ, ਐਸਾ ਇਤਿਹਾਸ ਹੀ ਲਿਖਿਆ ਹੈ। ਪੌਂਟਾ ਸਾਹਿਬ ਦਾ ਜਿਹੜਾ ਨਾਂ ਇੱਥੇ ਦਾ ਹੈਗਾ, ਇਹਦਾ ਪੁਰਾਤਨ ਨਾਮ ਸੀਗਾ ਪੌਂਟਾ। ਪੌਂਟਾ ਦਾ ਅਰਥ ਹੁੰਦਾ ਹੈਗਾ ਪੈਰ। ਗੁਰੂ ਸਾਹਿਬ ਦੇ ਘੋੜਿਆਂ ਦੇ ਪੈਰ ਸਥਾਨ ਦੇ ਉੱਤੇ ਪਏ, ਉਸੀ ਦੇ ਉੱਤੇ ਇੱਥੇ ਦਾ ਨਾਂ ਰੱਖਿਆ ਗਿਆ ਪੌਂਟਾ ਸਾਹਿਬ। ਦਿੱਲੀ ਤੋਂ ਇਹ ਸਥਾਨ ਤਕਰੀਬਨ 250 ਕਿਲੋਮੀਟਰ ਦੀ ਦੂਰੀ 'ਤੇ ਹੈ। ਅਨੰਦਪੁਰ ਸਾਹਿਬ ਤੋਂ ਇੱਥੇ ਪੁੱਜਣ ਵਾਸਤੇ 200 ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਪੈਂਦਾ ਹੈ। ਜੇ ਤੁਸੀਂ ਰੇਲ ਮਾਰਗ ਦੁਆਰਾ ਆਉਣਾ ਚਾਹੋ ਤਾਂ ਦੇਹਰਾਦੂਨ ਦਾ ਰੇਲਵੇ ਸਟੇਸ਼ਨ ਇਸਤੇਮਾਲ ਕਰ ਸਕਦੇ ਹੈਗੇ ਹੋ, ਜਿਹੜਾ ਕਿ ਇੱਥੋਂ 50 ਕਿਲੋਮੀਟਰ ਦੂਰ ਹੈ। ਏਅਰਪੋਰਟ ਜੌਲੀ ਗ੍ਰਾਂਟ ਏਅਰਪੋਰਟ ਦੇਹਰਾਦੂਨ ਦਾ, ਉਹ ਇੱਥੋਂ 55 ਕਿਲੋਮੀਟਰ ਦੂਰ ਹੈ। ਬੱਸਾਂ ਇੱਥੇ ਆਉਂਦੀਆਂ ਨੇ ਅਲੱਗ ਅਲੱਗ ਸਟੇਟਾਂ ਤੋਂ, ਅਤੇ ਜਿਹੜਾ ਇੱਥੇ ਦਾ ਬੱਸ ਸਟੈਂਡ ਹੈ ਗੁਰਦੁਆਰਾ ਸਾਹਿਬ ਤੋਂ ਤਕਰੀਬਨ 2 ਕਿਲੋਮੀਟਰ ਦੀ ਦੂਰੀ 'ਤੇ ਹੈ। ਇਸ ਸਥਾਨ ਦੇ ਉੱਤੇ 3 ਗੁਰਦੁਆਰਾ ਸਾਹਿਬ ਸ਼ੋਭਾਇਮਾਨ ਨੇ। ਇੱਕ ਤਾਂ ਇੱਥੇ ਦਾ ਮੇਨ ਗੁਰਦੁਆਰਾ, ਗੁਰਦੁਆਰਾ ਸ਼੍ਰੀ ਪੌਂਟਾ ਸਾਹਿਬ, ਉਪਰੰਤ ਕਵੀ ਦਰਬਾਰ ਸਥਾਨ ਪੌਂਟਾ ਸਾਹਿਬ, ਅਤੇ ਨਾਲ ਗੁਰਦੁਆਰਾ ਸ਼੍ਰੀ ਦਸਤਾਰ ਸਾਹਿਬ। ਅੱਜ ਆਪ ਜੀ ਨੂੰ ਅਸੀਂ ਤਿੰਨਾਂ ਸਥਾਨਾਂ ਦੇ ਦਰਸ਼ਨ ਕਰਾਵਾਂਗੇ। ਆਓ ਆਪ ਜੀ ਨੂੰ ਹੁਣ ਅਸੀਂ ਲੈ ਕੇ ਚੱਲੇ ਹੈਗੇ ਹਾਂ, ਪਹਿਲੇ ਅੰਦਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ, ਅਤੇ ਉਪਰੰਤ ਅੱਜ ਆਪ ਜੀ ਨੂੰ ਇਸ ਸਥਾਨ ਦਾ ਇਤਿਹਾਸ ਅਸੀਂ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਤੋਂ ਹੀ ਦੱਸਣਾ ਸ਼ੁਰੂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਡਿਆਂ ਦੀ ਸੇਜ ਵਿਛਾਈ ਯਾਰੀ ਤੁਰ ਕਰ ਤਾਰ ਨਾ ਲਾਈ। ਗੁਰਦੁਆਰਾ ਸ਼੍ਰੀ ਪੌਂਟਾ ਸਾਹਿਬ ਜੀ ਪਾਤਸ਼ਾਹੀ 10ਵੀਂ ਏਕੜਿਆਂ ਵਿੱਚ ਫੈਲੀ ਹੋਈ ਇਸ ਗੁਰਦੁਆਰਾ ਸਾਹਿਬ ਦੀ ਪ੍ਰੋਪਰਟੀ ਦੀ ਹੱਦ ਆਪ ਜੀ ਨੂੰ ਦੂਰੋਂ ਹੀ ਨਜ਼ਰ ਆਉਣੀ ਸ਼ੁਰੂ ਹੋ ਜਾਂਦੀ ਹੈ ਜਿਸ ਵਕਤ ਆਪ ਗੁਰਦੁਆਰਾ ਸਾਹਿਬ ਜੀ ਦੀ ਬਾਉਂਡਰੀ ਵੇਖਦੇ ਹੈਗੇ ਹੋ। ਗੁਰਦੁਆਰਾ ਸਾਹਿਬ ਦੇ ਗੇਟ ਤੋਂ ਅੰਦਰ ਵੜਨ ਤੋਂ ਸੱਜੇ ਹੱਥ ਨੂੰ ਆਪ ਜੀ ਨੂੰ ਪਾਰਕਿੰਗ ਨਜ਼ਰ ਆਏਗੀ, ਅਤੇ ਸਾਹਮਣੇ ਇੱਕ ਬਹੁਤ ਸੋਹਣਾ, ਬਹੁਤ ਵੱਡਾ ਆਪ ਜੀ ਨੂੰ ਗੇਟ ਨਜ਼ਰ ਆਉਂਦਾ ਹੈ, ਜਿਹਦੇ ਵਿੱਚ 3 ਭਾਸ਼ਾਵਾਂ ਦੇ ਵਿੱਚ ਇੱਕ ਬਹੁਤ ਵੱਡਾ ਬੋਰਡ ਲੱਗਿਆ ਹੋਇਆ ਹੈ। ਉਹ ਭਾਸ਼ਾਵਾਂ ਹਨ ਹਿੰਦੀ, ਅੰਗਰੇਜ਼ੀ ਅਤੇ ਗੁਰਮੁਖੀ, ਜਿਹਦੇ ਵਿੱਚ ਗੁਰਦੁਆਰਾ ਸਾਹਿਬ ਜੀ ਦਾ ਨਾਂ ਵੱਡੇ ਵੱਡੇ ਅਕਸ਼ਰਾਂ ਵਿੱਚ ਲਿਖਿਆ ਹੈ, ਗੁਰਦੁਆਰਾ ਸ਼੍ਰੀ ਪੌਂਟਾ ਸਾਹਿਬ ਪਾਤਸ਼ਾਹੀ 10ਵੀਂ। ਗੁਰਦੁਆਰਾ ਸਾਹਿਬ ਦੇ ਉਸ ਮੇਨ ਗੇਟ ਤੋਂ ਅੰਦਰ ਵੜਦੇ ਹੀ ਕੋਰੀਡੋਰ ਵਿੱਚ ਸੱਜੇ ਹੱਥ ਵਿੱਚ ਆਪ ਜੀ ਨੂੰ ਇੱਕ ਫ੍ਰੀ ਡਿਸਪੈਂਸਰੀ ਦੇਖਣ ਨੂੰ ਮਿਲੇਗੀ, ਜਿੱਥੇ ਕਿ ਮੁਫਤ ਇਲਾਜ ਕੀਤਾ ਜਾਂਦਾ ਹੈ, ਅਤੇ ਖੱਬੇ ਹੱਥ ਨੂੰ ਆਪ ਜੀ ਨੂੰ ਇੱਕ ਲਿਟਰੇਚਰ ਹਾਊਸ ਨਜ਼ਰ ਆਏਗਾ, ਜਿਹਦੇ ਵਿੱਚ ਆਪ ਜੀ ਇਤਿਹਾਸ ਤੋਂ ਸੰਬੰਧਿਤ ਸਾਰੀਆਂ ਕਿਤਾਬਾਂ ਇੱਥੋਂ ਲੈ ਸਕਦੇ ਹੈਗੇ ਹੋ। ਕੋਰੀਡੋਰ ਦੇ ਖਤਮ ਹੋਣ ਤੋਂ ਬਾਅਦ ਆਪ ਜੀ ਨੂੰ ਸਾਹਮਣੇ ਹੀ ਸੋਹਣੇ ਦਰਬਾਰ ਸਾਹਿਬ ਦੇ ਹਾਲ ਦੇ ਦਰਸ਼ਨ ਹੁੰਦੇ ਨੇ, ਜਿੱਥੇ ਸੋਹਣੀ ਪਾਲਕੀ ਸਾਹਿਬ ਆਪ ਜੀ ਨੂੰ ਦੂਰੋਂ ਹੀ ਨਜ਼ਰ ਆਉਂਦੀ ਹੈ। ਖੱਬੇ ਹੱਥ ਨੂੰ ਜਿਸ ਵਕਤ ਆਪ ਦੇਖਦੇ ਹੋ ਤੇ ਆਪ ਜੀ ਨੂੰ ਜੋੜਾ ਘਰ ਨਜ਼ਰ ਆਏਗਾ। ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਪੀਗਤ ਪਾਹੇ, ਤੇ ਜੋੜਾ ਘਰ ਦੇ ਨਾਲ ਸਾਹਮਣੇ ਗਠਰੀ ਘਰ ਵੀ ਹੈ, ਜਿੱਥੇ ਆਪ ਜੀ ਆਪਣਾ ਸਮਾਨ ਰੱਖ ਸਕਦੇ ਹੈਗੇ ਹੋ। ਅਤੇ ਨਾਲ ਹੀ ਕਮਰਿਆਂ ਦੀ ਬੁਕਿੰਗ ਲਈ ਇੱਕ ਸਥਾਨ ਬਣਿਆ ਹੈ, ਇੱਕ ਆਫਿਸ ਹੈ, ਜਿੱਥੇ ਜਾ ਕੇ ਆਪ NRI ਸਰਾਹ ਅਤੇ ਦੂਜੀ ਸਰਾਹ ਉਹਨਾਂ ਸਾਰਿਆਂ ਦੇ ਕਮਰੇ ਬੁੱਕ ਕਰਾ ਸਕਦੇ ਹੈਗੇ ਹੋ। ਹਰ ਦਰ ਗਹਿਲੇ ਚੜਾਏ ਗੁਰਸਿੱਖਾਂ ਨੂੰ ਸਾਬਾਸ ਹੈ। ਸੱਜੇ ਹੱਥ ਨੂੰ ਆਪ ਜੀ ਨੂੰ ਦੇਖਣ ਨੂੰ ਮਿਲੇਗਾ ਉਹ ਸਥਾਨ, ਜਿੱਥੇ ਆਪ ਜੀ ਕੜਾ ਪ੍ਰਸ਼ਾਦ ਤੇ ਪਿੰਨੀ ਪ੍ਰਸ਼ਾਦ ਦੀ ਰਸੀਦ ਕਟਾ ਸਕਦੇ ਹੈਗੇ ਹੋ। ਦੁਕਾਲੰ ਪ੍ਰਣਾਸੀ ਦਯਾਲੰ ਸਰੂਪੇ ਸਰਾਂਗ ਸੰਗੇ ਅਪੰਗੰ ਬਿਪੂਤੇ। ਪੈਰ ਧੋਣ ਤੋਂ ਬਾਅਦ ਅੱਗੇ ਜਿਸ ਵਕਤ ਚੱਲੇ ਹਾਂ ਤੇ ਸਾਹਮਣੇ ਆਪ ਜੀ ਨੂੰ ਇੱਕ ਸੋਹਣਾ ਦਰਬਾਰ ਹਾਲ ਨਜ਼ਰ ਆਉਂਦਾ ਹੈ। ਦੁਕਾਲੰ ਪ੍ਰਣਾਸੀ ਦਯਾਲੰ ਸਰੂਪੇ ਸਰਾਂਗ ਸੰਗੇ ਅਪੰਗੰ ਬਿਪੂਤੇ। ਦੁਕਾਲੰ ਪ੍ਰਣਾਸੀ ਦਯਾਲੰ ਸਰੂਪੇ ਸਰਾਂਗ ਸੰਗੇ ਅਪੰਗੰ ਬਿਪੂਤੇ। ਦੁਕਾਲੰ ਪ੍ਰਣਾਸੀ ਦਯਾਲੰ ਸਰੂਪੇ ਸਰਾਂਗ।
गुरद्वारा पौंटा साहब जी के मेन दरबार हॉल में वड़दे ही आप जी को एक बहुत उच्चा दरबार हाल नज़र आता है जिदी कि बड़ी उच्ची हाइट है। सामने आप जी को दर्शन होंदे ने एक सोहनी जी पालकी साहब ते जिते गुरु साहब जी का स्वरूप विराजमान है जिहड़ा कि एक बड़ा ही रूहानी ते दिल नू सुकून देण वाला दृश्य होंदा है। पालकी साहब दे नाल ही रागी जत्था निरोल कीर्तन कर रहा है जिहदे आप जी दर्शन कर रहे हैगे। ओ इस स्थान दे उत्ते जे बंदा मन टिका के बाणी दा पाठ सरवण करे ते एक स्वर्ग वर्गी अनुभूति होंदी है। प्रतपालक मात गर्भ तुम ही प्रतपालक मृत मंडल एक तू ही मृत मंडल एक तू ही तू ही तू ही तू ही तू मत्था टेकण तो उपरांत जिस वक्त आप जी पालकी साहब के पिछले पासे ते जांदे हैगे हो उत्थे सामने आप नू नज़र आंदा है दीवार ते सजे हुए एक शीशे दी अलमारी दे विच गुरु साहब जी दे पुरातन शस्त्र जिहड़े गुरु साहब इत्थे छड के गए सी। आओ संगत जी आप ही उहदे दर्शन करो। देह शिवा बर मोहे शुभ कर मन ते न डरो अरसो जब जाए लरो निश्चय कर अपनी जीत करो अर सिख हो अपने ही मन को कहला निधान बने अति हिरण में तब जूझ मरो गुरु। प्यारी संगत जी गुरुद्वारा श्री पौंटा साहब जी दे दर्शन करन तो उपरांत हुण आप जी नूं असीं सांझ पाने आ गए हां इत्थे दे महान इतिहास दे बारे विच। नहान ते गढ़वाल दी दो सूबियां दी जिहड़ी रियासत सी जिथे आ के मिलदी सी उत्थे सीगी एक जमुना नदी। उस जमुना नदी ते कंडे ते धन धन श्री गुरु गोबिंद सिंह जी महाराज ने अपने हत्थी स्थान वसाया जिन्हों पौंटा आख्या जाता है। यह स्थान सिख इतिहास का एक बहुत वड्डा गौरवमई इतिहास अपने सीने विच दबाया हुआ है। जिथे तक धर्म की गल करिए ते सिखां दा एक बहुत वड्डा धार्मिक स्थान ते दूजी तरफ सिख इतिहास के गौरव की गाथा आखण वाला यह इतिहासिक पावन स्थान गुरद्वारा श्री पौंटा साहिब जिदा आज आप जी नूं असीं सारा इतिहास श्रवण करावांगे। जो जी मेरे गोविंदा आप जी नूं पता ही हैगा कि नहान दा राजा
मेदनी प्रकाश गुरु साहब नूं इस स्थान दे उत्ते लै के आया। गुरु साहब ने इत्थे ओ स्थान सिलैक्ट कीता जिहड़ा कि बड़ा ही एकांतमई सीगा, जमुना दा कंडा सीगा। उस स्थान दे उत्ते किला बनाया गया। ओ किला जिहड़ा सीगा गुरु साहब दा निवास भी सी, ते इत्थे जिहड़ी फौजां सीगियां गुरु साहब दियां जिहड़ियां आ के इत्थे सजियां, ते 500 सिंह जिहड़े गुरु साहब दे नाल आए सीगे ਉਹ ਵੀ ਇੱਥੇ ਰੁਕੇ, ਅਤੇ ਇੱਥੋਂ ਹੀ ਸ਼ੁਰੂਆਤ ਹੋਈ ਗੁਰੂ ਸਾਹਿਬ ਜੀ ਦੀ ਪਹਿਲੀ ਜੰਗ ਜਿਹੜੀ ਉਹਨਾਂ ਨੇ ਲੜੀ 20 ਸਾਲ ਦੀ ਉਮਰ 'ਚ, ਭੰਗਾਣੀ ਦੀ ਜੰਗ। ਇਸ ਤਰ੍ਹਾਂ ਦਾ ਬਤੇਰਾ ਇਤਿਹਾਸ ਇਸ ਥਾਂ ਨਾਲ ਜੁੜਿਆ ਹੋਇਆ ਹੈ। ਗੁਰੂ ਸਾਹਿਬ ਦਾ ਸਭ ਤੋਂ ਪਹਿਲਾ ਪੁੱਤਰ ਉਹਨਾਂ ਦਾ ਵੱਡਾ ਸਾਹਿਬਜ਼ਾਦਾ ਅਜੀਤ ਸਿੰਘ, ਉਹਨਾਂ ਦਾ ਜਨਮ ਵੀ ਇਸੀ ਸਥਾਨ 'ਤੇ ਹੋਇਆ। ਹੋਰ ਐਸੀਆਂ ਬਤੇਰੀਆਂ ਗਾਥਾਵਾਂ ਨੇ ਜਿਹੜੀਆਂ ਇਸ ਸਥਾਨ ਨਾਲ ਜੁੜੀਆਂ ਹੋਈਆਂ ਨੇ। ਆਓ ਆਪ ਇੱਕ ਇੱਕ ਕਰਕੇ ਸਾਰੀਆਂ ਸਰਵਨ ਕਰੋ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ। ਇਤਿਹਾਸਕਾਰ ਦੱਸਦੇ ਨੇ ਕਿ ਜਿਸ ਵਕਤ ਰਾਜਾ ਮੇਦਨੀ ਪ੍ਰਕਾਸ਼ ਅਤੇ ਗੜਵਾਲ ਦੇ ਰਾਜਾ ਫਤਿਹ ਚੰਦ ਦੇ ਵਿੱਚ ਸਮਝੌਤਾ ਕਰਾਉਣ ਲਈ ਗੁਰੂ ਸਾਹਿਬ ਇਸ ਸਥਾਨ ਦੇ ਉੱਤੇ ਪੁੱਜੇ ਸਨ, ਅਤੇ ਉਹ ਜਾਣਦੇ ਸਨ ਕਿ ਇਸ ਸਥਾਨ ਦੇ ਉੱਤੇ ਕੀ ਹੋਣ ਵਾਲਾ ਹੈ, ਅਤੇ ਉਹਨਾਂ ਨੇ ਵਚਨ ਵੀ ਉਚਾਰੇ ਸਨ ਕਿ ਮੈਂ ਮਾਣ ਰੱਖਣ ਲਈ ਇਸ ਸਥਾਨ ਦੇ ਉੱਤੇ ਆ ਤਾਂ ਗਿਆ ਹਾਂ, ਲੇਕਿਨ ਜੰਗ ਦੀ ਇਸ ਘਟਾ ਨੂੰ ਕੋਈ ਰੋਕ ਨਹੀਂ ਸਕਦਾ, ਇਹ ਵਰਸ ਕੇ ਹੀ ਰਹੇਗੀ। ਅਤੇ ਅੱਗੇ ਚੱਲ ਕੇ ਇਸ ਤਰ੍ਹਾਂ ਹੀ ਹੋਇਆ। ਅਸੀਂ ਸਥਾਨ ਤੋਂ ਗੁਰੂ ਕਲਗੀਧਰ ਪਾਤਸ਼ਾਹ ਨੂੰ ਆਪਣੀ ਸੰਸਾਰਿਕ ਯਾਤਰਾ ਦੇ ਦੌਰਾਨ ਭੰਗਾਣੀ ਦੇ ਮੈਦਾਨ ਵਿੱਚ ਆਪਣਾ ਪਹਿਲਾ ਯੁੱਧ 20 ਵਰਿਆਂ ਦੀ ਉਮਰ ਵਿੱਚ ਲੜਨਾ ਪਿਆ, ਜਿਹੜਾ ਕਿ ਇਤਿਹਾਸ ਆਪ ਜੀ ਨੂੰ ਅੱਗੇ ਸਰਵਣ ਕਰਾਵਾਂਗੇ। ਜਿਸ ਵਕਤ ਆਪ ਜੀ ਨੂੰ ਭੰਗਾਣੀ ਦੇ ਗੁਰਦੁਆਰਾ ਸਾਹਿਬ ਵਿੱਚ ਲੈ ਕੇ ਜਾਵਾਂਗੇ, ਅਤੇ ਉੱਥੇ ਸਾਰਾ ਇਤਿਹਾਸ ਦੱਸਾਂਗੇ। ਬਾਬਾ ਅਜੀਤ ਸਿੰਘ ਜੀ ਦਾ ਜਨਮ ਤਾਂ ਇਸ ਸਥਾਨ 'ਤੇ ਹੋਇਆ ਹੀ ਸੀ, ਲੇਕਿਨ ਉਹਨਾਂ ਦਾ ਨਾਮਕਰਨ ਗੁਰੂ ਸਾਹਿਬ ਨੇ ਭੰਗਾਣੀ ਦੀ ਜੰਗ ਨੂੰ ਜਿੱਤਣ ਤੋਂ ਬਾਅਦ ਇੱਥੇ ਹੀ ਕੀਤਾ ਸੀਗਾ। ਇਹੀ ਉਹ ਸਥਾਨ ਹੈ ਜਿੱਥੇ ਗੁਰੂ ਮਹਾਰਾਜ ਦੇ ਨਿਵਾਸ ਸਥਾਨ ਦੇ ਸਾਹਮਣੇ ਦੀਵਾਨ ਸਜਦੇ ਸਨ। ਰੋਜ਼ਾਨਾ ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਕੀਰਤਨ, ਕਥਾ ਅਤੇ ਗੁਰਮਤ ਦੇ ਵਿਚਾਰ ਹੁੰਦੇ ਸਨ। ਗੁਰੂ ਸਾਹਿਬ ਇਸ ਸਥਾਨ ਦੇ ਉੱਤੇ 4.5 ਸਾਲ ਤੱਕ ਸੰਗਤਾਂ ਨੂੰ ਅਧਿਆਤਮਿਕ ਗਿਆਨ ਦੀ ਬਖਸ਼ਿਸ਼ ਕਰਦੇ ਰਹੇ, ਅਤੇ ਇਹ ਸਥਾਨ ਉਸ ਵਕਤ ਹਰਿਮੰਦਰ ਸਾਹਿਬ ਦੇ ਨਾਂ 'ਤੇ ਪ੍ਰਚਲਿਤ ਹੋਇਆ, ਜਿਹਦਾ ਹੁਣ ਨਾਂ ਗੁਰਦੁਆਰਾ ਸ਼੍ਰੀ ਪੌਂਟਾ ਸਾਹਿਬ ਹੈ। ਇੱਕ ਸਾਖੀ ਇਸ ਸਥਾਨ ਨਾਲ ਹੋਰ ਵੀ ਜੁੜੀ ਹੋਈ ਹੈ। ਐਸੀ ਸਥਾਨ 'ਤੇ ਜਮੁਨਾ ਨਦੀ ਬਹੁਤ ਸ਼ੋਰ ਕਰਦੀ ਸੀ, ਜਿਹਦੇ ਨਾਲ ਧਿਆਨ ਲਗਾਉਣ ਦੇ ਵਿੱਚ ਵਿਘਨ ਪੈਦਾ ਹੁੰਦਾ ਸੀਗਾ। ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ ਅਤੇ ਜਮੁਨਾ ਨਦੀ ਗੁਰਦੁਆਰੇ ਦੇ ਨੇੜੇ ਬਿਲਕੁਲ ਸ਼ਾਂਤ ਹੋ ਗਈ। ਇਸ ਸਥਾਨ ਦੇ ਉੱਤੇ ਜਿੱਥੇ ਗੁਰਦੁਆਰਾ ਸਾਹਿਬ ਹੈ ਉਹਦੇ ਬਿਲਕੁਲ ਠੀਕ ਪਿੱਛੇ ਆਪ ਜੀ ਦੇਖੋਗੇ, ਉੱਥੇ ਜਮੁਨਾ ਦਾ ਬਿਲਕੁਲ ਵੀ ਸ਼ੋਰ ਨਹੀਂ ਹੈ, ਬਲਕਿ ਉਸ 'ਤੇ 1.5 ਕਿਲੋਮੀਟਰ ਅੱਗੇ ਅਤੇ ਪਿੱਛੇ ਅਸੀਂ ਨਿਕਲ ਜਾਈਏ ਅਤੇ ਉੱਥੇ ਜਮੁਨਾ ਦਾ ਸ਼ੋਰ ਆਪ ਜੀ ਸੁਣ ਸਕਦੇ ਹੈਗੇ ਹੋ। ਪੌਂਟਾ ਸਾਹਿਬ ਦਾ ਇਹ ਇਤਿਹਾਸਿਕ ਸਥਾਨ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ। ਲੋਕ ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਇਸ ਸਥਾਨ ਦੇ ਉੱਤੇ ਆ ਕੇ ਦਰਸ਼ਨ ਕਰਦੇ ਨੇ। 24 ਘੰਟੇ ਇੱਥੇ ਲੰਗਰ ਚੱਲਦਾ ਹੈ, ਸੰਗਤਾਂ ਆ ਕੇ ਇੱਥੇ ਲੰਗਰ ਕਰਦੀਆਂ ਨੇ। ਅਲੱਗ ਅਲੱਗ ਧਰਮਾਂ ਦੇ, ਦੇਸ਼ਾਂ ਦੇ ਅਤੇ ਅਲੱਗ ਅਲੱਗ ਭਾਸ਼ਾਵਾਂ ਬੋਲਣ ਵਾਲੇ ਲੋਕ ਜਦ ਵੀ ਇਸ ਸਥਾਨ ਤੋਂ ਹੋ ਕੇ ਗੁਜ਼ਰਦੇ ਨੇ ਤਾਂ ਪੌਂਟਾ ਸਾਹਿਬ ਮੱਥਾ ਟੇਕਣਾ ਨਹੀਂ ਭੁੱਲਦੇ। ਇਹ ਉਹ ਸਿਆਸਿਕ ਸਥਾਨ ਹੈ ਜਿੱਥੇ ਗੁਰੂ ਜੀ ਦਾ ਜੀਵਨ ਦਾ ਇੱਕ ਬਹੁਤ ਵੱਡਾ ਸਮਾਂ ਗੁਜ਼ਰਿਆ ਅਤੇ ਇੱਕ ਬਹੁਤ ਵੱਡਾ ਇਤਿਹਾਸ ਇਸ ਸਥਾਨ ਨਾਲ ਜੁੜਿਆ ਹੋਇਆ ਹੈ। ਅੱਗੇ ਚੱਲ ਕੇ ਆਪ ਜੀ ਨੂੰ ਹੋਰ ਵੀ ਇਤਿਹਾਸ ਦੱਸਣੇ ਹੈਗੇ ਆ ਜਿਹੜਾ ਕਿ ਇੱਥੇ ਹੋਰ ਸਥਾਨਾਂ ਨਾਲ ਜੁੜਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਭਗਵੰਤ ਗੁਰ ਮੇਰੀ ਪੂਜਾ, ਗੁਰ ਗੋਬਿੰਦ ਗੁਰ ਮੇਰੀ ਪੂਜਾ, ਗੁਰ ਗੋਬਿੰਦ ਗੁਰ ਬਿਨ। ਗੁਰਦੁਆਰਾ ਸਾਹਿਬ ਦੇ ਪਰਿਸਰ ਵਿੱਚ ਆਪ ਜੀ ਦਰਸ਼ਨ ਕਰ ਰਹੇ ਹੈਗੇ ਹੋ ਸਾਹਿਬਜ਼ਾਦਾ ਅਜੀਤ ਸਿੰਘ ਜੀ ਲਾਇਬ੍ਰੇਰੀ ਅਤੇ ਅਜਾਇਬ ਘਰ ਦੇ। ਅਜਾਇਬ ਘਰ ਦੇ ਵਿੱਚ ਬਹੁਤ ਸੋਹਣੀ ਲਾਇਬ੍ਰੇਰੀ ਬਣੀ ਹੋਈ ਹੈ, ਜਿੱਥੇ ਆਪ ਜੀ ਨੂੰ ਸਿੱਖ ਇਤਿਹਾਸ ਦੇ ਸੰਬੰਧਿਤ ਕਿਤਾਬਾਂ ਮਿਲਦੀਆਂ ਨੇ ਜਿਹੜੀਆਂ ਆਪ ਪੜ੍ਹ ਸਕਦੇ ਹੈਗੇ ਹੋ। ਨਾਲ ਹੀ ਅਜਾਇਬ ਘਰ ਦੀ ਚਾਰੋਂ ਤਰਫ ਦੀਵਾਰਾਂ ਦੇ ਉੱਤੇ ਆਪ ਦਰਸ਼ਨ ਕਰ ਰਹੇ ਹੈਗੇ ਹੋ ਸਿੱਖ ਇਤਿਹਾਸ ਤੋਂ ਜੁੜੀਆਂ ਹੋਈਆਂ ਬਹੁਤ ਸਾਰੀ ਪੇਂਟਿੰਗਸ, ਜਿਹਦੇ ਉੱਤੇ ਸਿੱਖ ਇਤਿਹਾਸ ਨੂੰ ਦਰਸਾਇਆ ਗਿਆ ਹੈ। ਤਕਰੀਬਨ 100-150 ਪੇਂਟਿੰਗਸ ਇੱਥੇ ਸ਼ੋਭਾਇਮਾਨ ਨੇ, ਜਿਹਦੇ ਵਿੱਚ ਛੋਟੀ ਅਤੇ ਵੱਡੀਆਂ ਦੋਨੋਂ ਪ੍ਰਕਾਰ ਦੀ ਪੇਂਟਿੰਗਸ ਨੇ। ਆਓ ਆਪ ਜੀ ਵੀ ਦਰਸ਼ਨ ਕਰੋ। ਪ੍ਰਾਨ ਕੇ ਬਜਈਆਂ ਦੋਦ ਪੁੱਤ ਕੇ ਦੇਵਈਆਂ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਅੱਜ ਦਾ ਦਿਨ ਲੰਬਾ ਹੋ ਗਿਆ ਕਿਉਂਕਿ ਗੁਰਦੁਆਰਾ ਸਾਹਿਬ ਵੀ ਬਹੁਤ ਵੱਡਾ ਸੀਗਾ ਅਤੇ ਇੱਥੇ ਦਾ ਇਤਿਹਾਸ ਵੀ ਬਹੁਤ ਵੱਡਾ ਸੀਗਾ। ਅੱਜ ਆਪ ਜੀ ਨੂੰ ਅਸੀਂ ਤਿੰਨ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ ਦੀ ਬਜਾਏ ਸਿਰਫ ਮੇਨ ਗੁਰਦੁਆਰਾ ਇੱਥੇ ਦਾ ਜਿਹੜਾ ਕਿ ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਪਾਤਸ਼ਾਹੀ ਦਸਵੀਂ ਉਹਦੇ ਹੀ ਦਰਸ਼ਨ ਕਰਾ ਸਕੇ ਅਤੇ ਇੱਥੇ ਦਾ ਸੰਪੂਰਨ ਇਤਿਹਾਸ ਦੱਸ ਸਕੇ। ਕੱਲ੍ਹ ਆਪ ਜੀ ਨੂੰ ਇੱਥੇ ਦੇ ਬਾਕੀ ਜਿਹੜੇ ਦੋ ਸਥਾਨ ਨੇ ਉਹਨਾਂ ਦੇ ਦਰਸ਼ਨ ਕਰਾਵਾਂਗੇ ਅਤੇ ਇੱਥੇ ਇੱਕ ਹੋਰ ਵੀ ਸਥਾਨ ਹੈਗਾ ਜਿਹੜਾ ਕਿ ਕੱਲ੍ਹ ਪ੍ਰਸਿੱਧ ਹੈ, ਜਿਹੜਾ ਕਿ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਇਤਿਹਾਸ ਨਾਲ ਸੰਬੰਧਿਤ ਹੈ, ਜਿਹੜਾ ਕਿ ਗੁਰਦੁਆਰਾ ਸਾਹਿਬ ਦੇ ਪ੍ਰਣਾਂਗਣ ਦੇ ਅੰਦਰ ਹੀ ਹੈ। ਉਹਦੇ ਵੀ ਆਪ ਦਰਸ਼ਨ ਕਰੋਗੇ ਅਤੇ ਕੱਲ੍ਹ ਤਿੰਨ ਤਿੰਨ ਸਥਾਨਾਂ ਦੇ ਆਪ ਜੀ ਨੂੰ ਅਸੀਂ ਦਰਸ਼ਨ ਕਰਾਵਾਂਗੇ। ਇਤਿਹਾਸ ਦੱਸਦੇ ਵਕਤ ਜਾਂ ਹੋਰ ਕੋਈ ਭੁੱਲਚੁੱਕ ਸਾਡੇ ਕੋਲ ਹੋਈ ਹੋਵੇ ਤਾਂ ਦੱਸੇ ਮਾਫੀ ਦੇ ਚਾਚਕ ਹੈਗੇ ਹਾਂ। ਆਪ ਜੀ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਜੋ ਆਪ ਸਾਰੇ ਇੰਨਾ ਪਿਆਰ ਦਿੰਦੇ ਹੋ। ਤਾਂ ਸਾਡਾ ਪ੍ਰੋਗਰਾਮ ਸਪਿਰਚੁਅਲ ਜਰਨੀ ਆਫ ਦਾ ਟਰਬਨ ਟਰੈਵਲਰ ਯਾਤਰਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਡੇ ਯੂਟਿਊਬ ਚੈਨਲ ਦੇ ਨਾਲ ਹੀ PTC ਸਿਮਰਨ 'ਤੇ ਵੇਖਦੇ ਹੈਗੇ ਹੋ। ਬਹੁਤ ਬਹੁਤ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਵਾ ਵਾ ਰਮਜ਼ਾ ਤੇਰੀਆਂ ਵੇ ਬਾਬਾ, ਵਾ ਵਾ ਰਮਜ਼ਾ ਤੇਰੀਆਂ। ਵਾਹਿਗੁਰੂ ਜੀ ਵਾਹਿਗੁਰੂ, ਵਾ ਵਾ ਰਮਜ਼ਾ ਤੇਰੀਆਂ ਵੇ ਬਾਬਾ, ਵਾ ਵਾ ਰਮਜ਼ਾ ਤੇਰੀਆਂ ਵੇ ਤੇਰੀ ਮਾਜ ਚੋਂ ਵੇ ਤੇਰੀ ਫਾਜ ਚੋਂ। ਵਾਹਿਗੁਰੂ ਜੀ ਵਾਹਿਗੁਰੂ, ਤੇਰੀ ਮਾਜ ਚੋਂ ਵੇ ਤੇਰੀ ਫਾਜ ਚੋਂ। ਬਾਬਾ ਮੇਰੇ।